ਸਾਡੇ ਜਿੰਨੇ ਵੀ ਹੈਗੇ ਹੈ ਤੁਹਾਡੇ ਹੋਰ ਵੀ ਜਿਹੜੇ ਜੱਜਸ ਹੈਗੇ ਆ ਜਿੰਨੇ ਹੈਗੇ ਸਾਰਿਆਂ ਨੂੰ ਭੇਜ ਕੇ ਫਿਰ ਅਸੀਂ ਤੁਹਾਡੇ ਤੋਂ ਲੈ ਕੇ ਪ੍ਰਪੋਜ਼ਲ ਤੇ ਉਹਨੂੰ ਅਸੀਂ ਸੌਲਵ ਕਰਾਂਗੇ। ਤੇ ਇਸ ਕੰਟੈਕਸਟ ਵਿੱਚ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਸਮਝਣਾ ਕਿ ਕੀ ਸਹੀ ਹੈ ਤੇ ਕੀ ਗਲਤ ਹੈ। ਉਸ ਕੰਟੈਕਸਟ ਦੇ ਵਿੱਚ ਅਸੀਂ ਇਸ ਗੱਲ ਨੂੰ ਇਸ ਮੀਟਿੰਗ ਦੇ ਥਰੂ ਅਸੀਂ ਕੋਸ਼ਿਸ਼ ਕਰਨ ਦੀ ਕਰ ਰਹੇ ਹਾਂ। ਬਟ ਇੱਕ ਹੋਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਤੁਸੀਂ ਇੰਜੋਏ ਕਰਨਾ ਹੈ ਆਪਣੇ ਆਪ ਨੂੰ, ਠੀਕ ਹੈ ਨਾ। ਯੂ ਆਰ ਐਟ ਅ ਸਟੇਜ ਵੇਅਰ ਯੂ ਹੈਵ ਟੂ learn, enjoy, as well as you have to explore yourself. You have to really go ahead and sort your ways. तो उस चीज़ तो हटना नहीं है. You always have to enjoy. ते इसको अलावा एक लास्ट गल मैं कहना चाहता कि ਇਹੋ ਜਿਹੀ ਮੀਟਿੰਗਸ ਅਸੀਂ ਸਿਰਫ ਇੱਥੇ ਨਹੀਂ ਬਟ ਹਰ ਇੱਕ ਜਿੰਨੇ ਵੀ ਸਾਡੇ ਜ਼ਿਲ੍ਹੇ हैं या मे बी 2 ਜ਼ਿਲ੍ਹੇ या 3 ਜ਼ਿਲ੍ਹੇ ਇਕੱਠੇ ਕਰਕੇ ਫਿਰ ਅਸੀਂ ਇੱਦਾਂ ਦੀ ਛੋਟੀ ਮੀਟਿੰਗਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਸ ਵਿੱਚ ਪ੍ਰਪੋਜ਼ਲ ਬਣਾ ਰਹੇ ਹਾਂ ਕਿ ਵਿਦ ਟਾਈਮ ਅਸੀਂ ਆਪਣੇ ਲੈਵਲ ਤੇ ਵੀ ਤੇ ਨਾਲ ਕਾਲਜਸ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਨੂੰ ਇੱਕ ਪੂਰਾ ਇੱਕ ਮਾਰਕਸ਼ੀਟ ਚ ਲੈ ਆਈਏ ਤੇ ਉਹਦੇ ਸਿਸਟਮ ਨਾਲ ਚੱਲੇ। ਤੇ ਇਸ ਕੰਟੈਕਸਟ ਵਿੱਚ ਮੈਂ ਸਾਰੇ ਟੀਚਰਸ ਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਵੀ ਆਪਣੇ ਪ੍ਰਪੋਜ਼ਲ ਦਿਓ, ਨਾਲ ਤੁਸੀਂ ਇਹ ਵੀ ਦੱਸੋ ਕਿ ਅਸੀਂ ਹੋਰ ਕੀ ਕਰ ਸਕਦੇ ਹਾਂ, ਕਿਉਂਕਿ ਇੱਕ ਯੂਥ ਫੈਸਟੀਵਲ ਹੋ ਜਾਣਾ 2 ਮਹੀਨੇ ਦੇ ਅੰਦਰ ਇਟਸ ਨਾਟ ਦੀ ਵਰਕ ਇਟ ਨਾ, ਉਹ ਕੰਪਲੀਟ ਨਹੀਂ ਹੁੰਦੀ ਗੱਲ। ਤੁਹਾਨੂੰ ਇਹ ਚੱਲਣਾ ਚਾਹੀਦਾ ਸਾਈਕਲ ਜਿਹੜਾ ਹੈ ਤੁਹਾਨੂੰ ਸਿੱਖਣਾ ਚਾਹੀਦਾ। ਯੂ ਹੈਵ ਟੂ ਲਰਨ, ਯੂ ਹੈਵ ਟੂ ਗੋ ਬਿਯੋਂਡ ਯੋਰ ਕੈਪੈਸਿਟੀ। ਤੇ ਇਸ ਕੰਟੈਕਸਟ ਦੇ ਵਿੱਚ ਮੈਂ ਇਹੀ ਗੱਲ ਕਰਦੇ ਹੋਏ ਸਭ ਤੋਂ ਪਹਿਲਾਂ ਤਾਂ ਮੈਂ ਮੈਡਮ ਦਾ ਥੈਂਕਫੁਲ ਹੈਗਾ ਕਿ ਉਹਨਾਂ ਨੇ ਅਸੈਪਟ ਕੀਤਾ। ਉਸ ਤੋਂ ਬਾਅਦ ਮੈਂ ਥੈਂਕਫੁਲ ਹੈਗਾ ਸਾਰੇ ਜੱਜਿਸ ਦਾ, ਸਪੈਸ਼ਲੀ ਕਜ਼ਾਕ ਸਰ ਦਾ, ਮੈਡਮ ਦਾ ਤੇ ਆਪਣੇ ਹਰਪ੍ਰੀਤ ਮੈਡਮ ਦਾ ਵੀ ਜਿਨ੍ਹਾਂ ਨੇ ਸਾਡਾ ਟਾਈਮ ਕੱਢਿਆ। ਸਾਰਿਆਂ ਦਾ ਥੈਂਕਫੁਲ ਕਰਦੇ ਹੋਏ ਬਟ ਸਭ ਤੋਂ ਇੰਪੋਰਟੈਂਟ ਮੇਰੇ ਵਾਸਤੇ ਬੱਚੇ ਨੇ ਜਿਹੜੇ ਪਿੱਛੇ ਬੈਠੇ ਨੇ ਤੇ ਉਹਨਾਂ ਨੂੰ ਮੈਂ ਅਗੇਨ ਥੈਂਕਸ ਕਰਦਾ ਕਿ ਤੁਸੀਂ ਇੱਥੇ ਆਏ ਵੀ ਠੰਡ ਦੇ ਵਿੱਚ ਆਏ, ਠੀਕ ਹੈ। ਇਟਸ ਇਜ਼ ਰੀਅਲੀ ਟਫ, ਆਲਦੋ ਮੈਂ ਸੋਚਿਆ ਸੀ ਸ਼ਾਇਦ ਦਿਨ ਖੁੱਲ ਗਏ ਬਟ ਸਟਿਲ ਥਿੰਗਸ ਆਰ ਨਾਟ ਕਮਿੰਗ ਟੂ ਦ ਫੋਰ। ਤੇ ਅਸੀਂ ਅੱਗੇ ਜਾ ਕੇ ਅਸੀਂ ਹੋਰ ਅੱਗੇ ਲੈ ਕੇ ਜਾਵਾਂਗੇ ਤੇ ਤੁਹਾਡਾ ਸਭ ਦਾ ਵੀ ਤੇ ਮੈਡਮ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਇਸ ਕੰਟੈਕਸਟ ਦੇ ਨਾਲ ਮੈਂ ਥੈਂਕਸ ਕਰਦਾ ਹੋਇਆ ਤੁਹਾਨੂੰ ਫਿਰ ਤੋਂ ਇੱਕ ਉਮੀਦ ਦਿਲਾਨਾ ਕਿ ਅਸੀਂ ਇਹਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਤੇ ਇਹਨੂੰ ਇਸ ਤੋਂ ਵੀ ਬੈਟਰ ਕਰਾਂਗੇ। ਥੈਂਕ ਯੂ ਵੈਰੀ ਮਚ।